यहाँ आए हैं हमारे भाई साहब जो कनाडा में बैठे हैं, सरदार अनूप सिंह जबर, ये वो कैंप लगवा रहे हैं और सहयोग हमें है सारी साहब का, यहाँ की रोटरी क्लब साउथ मेट्रोपॉलिटन का, इनके सहयोग से ये कैंप लग रहा है। और इसमें आज हम सबसे ज़्यादा अपने जो चीफ गेस्ट है इस वक्त जॉन साहब, जो अमेरिका से आए हैं यहाँ सिर्फ आपका ये कैंप देखने के लिए, उनका भी हम बहुत स्वागत करते हैं। उनको हम खुशामदीद कहते हैं कि आप आओ या आए हो, हमें बहुत खुशी हुई आपको मिलने से। तो हम ये चाह रहे हैं कि ये कैंप हिंदुस्तान में बहुत से कैंप कैनेडियन आईसेट ग्लोबल ने लगाए हैं और उन कैंपों में कम से कम 1 लाख 1.5 लाख से ऊपर फ्री ऑपरेशन हो चुके हैं, सब खुश हैं। और इस कैंप में किसी से कोई पैसा नहीं लिया जा रहा, एक विदाउट किसी को पैसा देने की जरूरत नहीं, किसी को कुछ कहने की जरूरत नहीं है, आपका फ्री इलाज होगा और आपको बाद में भी डॉक्टर साहब देखेंगे। अगर किसी को थोड़ी बहुत कंप्लेंट हो तो डॉक्टर साहब से आप मिल सकते हैं। डॉक्टर साहब ने, डॉक्टर शमी मेहमद ने बहुत कैंप लगाए हमारे, आज तक हर आदमी यहाँ से खुश है। अब हम ज़्यादा आपका समय ना लेते हुए, हमारे पास सानी साहब ने कहीं जाना होगा, हम आपका ज़्यादा समय नहीं लेते हुए, हम खुदावंद करीम के सामने अपने दोनों हाथ जोड़ के खड़े होंगे, सब खड़े होके उसके आगे हम अपनी दुआ करेंगे कि आपका ये जो काम कैंप है इसमें सबको वो शफा बख्शे और आपको रोशनी मिले। इसके लिए मैं सब भाइयों से ये कह रहा हूँ कि जितने भी यहाँ पेशेंट आए हैं, हम भी सारे ऐसे हाथ जोड़ के खड़े होंगे, ऐसे खुदा के आगे दुआ मांगेंगे और हम उससे ये दुआ करेंगे कि आप सब आदमी जो हो खुशहाल होकर यहाँ से जाइए। आओ जी, साहेब श्री गुरु गोबिंद सिंह महाराज साहब से जो सहाय दसा पाशी आत्मी गुरु साहब से मित्र बार दर्शन करने ते अंतर खालसा से बोलना जी ਪੰਜਾਂ ਤਖਤਾਂ ਸਬਤ ਮੁਰਦਰਿਆਂ ਧਿਆਨ ਦਰ ਖਾਲਸਾ ਬੋਲਣਾ ਜੀ ਵਾਹਿਗੁਰੂ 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 ਪ੍ਰਥਮੇ ਸਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਬਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜੇ ਤਾਵੇ ਕਿਤਾਬ ਨੂੰ ਕਰ ਸਕਦਾ ਸਰਬ ਸੁਖ ਹੋਵੇ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਇੱਕ ਇੱਕ ਦੇ ਵਿੱਚ ਪੰਥ ਕੀ ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਵਾਹਿਗੁਰੂ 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 ਸਿੱਖਾਂ ਦਾ ਮਨ ਨੀਵਾਂ ਮਾਤ ਉੱਚੀ ਮਾਤੇ ਰੱਖ ਕੇ ਆਪ ਕਰਸ਼ ਪਾਤਸ਼ਾਹ ਜੀ ਸਿੱਖਾਂ ਨੂੰ ਸਿੱਖੀ ਅਦਾਇ ਦਾਨ ਕੀਰਤ ਦਾਨ ਵਿਵੇਕ ਦਾਨ ਸਾਧਨ ਸੰਤਾਨਾ ਸਦਾਨ ਨਾਮ ਦਾਨ ਸ਼੍ਰੀ ਸਦਰਸ਼ਨ ਸਨ ਚੌਂਕੀ ਚੰਡੀ ਪੂਰੇ ਜੀ ਕੋ ਦੁਪੱਤਾ ਤਲ ਪੰਗੀ ਕਾਰ ਸਿੱਖੀ ਸਿੱਖੀ ਸਾ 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 ਨਿਰਮਾਣਾ ਕਰ ਕਰ ਚੰਨ ਪਰ ਕੀ ਜੀ ਆਪ ਸਵਰਨਾ ਇਹ ਅਕਾਲ ਪੁਰਖ ਆਪਣੇ ਪੰਜ ਸਦਾ ਸੇ ਕਰ ਦੇ ਸੀ ਕਾਣਾ ਸਾਹਿਬ ਦੇ ਗੁਰਦੁਆਰੇ ਜਿਹੜਾ ਪੰਜ ਸੌ ਛੋੜੇ ਕੋ ਦਰਸ਼ਨ ਦਾ ਸੀ ਵਸਨਾ ਦਾ ਪੰਜ ਸੌ ਪੰਜ ਪਾਸ ਬਖਸ਼ੀ ਜੀ ਇਹ ਮਾਣੇ ਦੇ ਪਾਣ ਤਾਣੀ ਤਾਂ ਸਤਿਗੁਰੂ ਆਪ ਜੀ ਚਰਨਾਂ ਖਾਜਾ ਦੀਆਂ ਬੇਟੀਆਂ ਦਸ ਜਿਹੜੇ ਸੱਚੇ ਪਾਤਸ਼ਾਹ ਜੀ ਹੋ ਆਪ ਜੀ ਨੇ ਅਪਾਰਕ ਕਿਰਪਾ ਸੱਚੇ ਪਾਤਸ਼ਾਹ ਜੀ ਮਨੁੱਖ ਤਲਾਕਟ ਵਾ ਸੱਚੇ ਪਾਤਸ਼ਾਹ ਜੀ ਆਪਣੇ ਹੁਕਮ ਨੂੰ ਜਾਣਦੇ ਹਾਂ ਸਿੱਖ ਸਿੰਘ ਤਿਆਰ ਹੋ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਆਪਣੇ ਸੇਵਕਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ ਜੀ ਮਾਨਤਾ ਦਾ ਭਲਾ ਕਰਨ ਦੀ ਬਲ ਬੁੱਧ ਹਿੰਮਤ ਮਤ ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ ਜੀ ਹੋ ਡਾਕਟਰ ਸਾਨੂੰ ਪ੍ਰੇਸ਼ਨ ਕਰਨ ਦਾ ਬਲ ਬਖਸ਼ਿਸ਼ ਕਰੋ ਪੇਸ਼ੈਂਟ ਨੂੰ ਕਿਸ਼ਿਸ਼ ਬਖਸ਼ਿਸ਼ ਕਰੋ ਸਾਰਿਆਂ ਨੂੰ ਆਪਣੇ ਤਰੋ ਕਰੋ ਸੁਣਾਉਣ ਦਾ ਗੁੱਸਾ ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ ਜੀ ਹੋ ਕੈਂਪ ਸ਼ੁਰੂਆਤ ਕਰਨ ਇਸ ਤਰ੍ਹਾਂ ਅੱਗੇ ਬਖਸ਼ਿਸ਼ ਕਰੋ ਸਹੀ ਸੱਜਣ ਪਿਆਰੇ ਮੇਲੋ ਜਿਨ੍ਹਾਂ ਮੇਰਾ ਤੇਰੇ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਸੋ ਨਿਹਾਲ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
कल आप क्या हो आप चेतन बता देंगे या आपको अभिन कब कहा करेंगे ये Yeah.
करेंगे आगे। लाइन लग रही है लाइन। अरे आ जाएंगे लेडीज को नंबर लाए ना कहीं के रोड बैठ बैठ अम्मा यहाँ जा अम्मा यहाँ बैठ यहाँ बैठ बोलिए तुम कहीं का चेक करवाओ चेक करवाओ तो दवाई दवाई हो वो दवाई लेने चेक करवानी लाओ हाथ दिखाओ ये यहाँ रखो हाथ दिखाओ दवाई लेने आंख में बात कर रही है पहले तुम्हारा पीपी चेक कर रहे हो खाली ये है एक ये है मैं हूँ एक उस रूम में दूसरे रूम में पंच का दे रखा है इधर को तो इधर को एक के बाद तुम लोग जाओ एक के बाद तुम ये याद ही तो है भाई हटे के तू बैठ जा ये तो और भी जो और भी blood pressure, sugar. एक साइड हो checking for cataract. अर्जीना है अर्जीना ले बैठ जा
Thank you.
सिस्टम खराब हो जाए फिर वही कर रहा है आप भैया दिखा रहा पहले हमारा मुंह दिखा रही
ਯਾਰ ਸਹਿਲ ਵੈਲਕਮ ਯਾਰ ਆਸੀਆ ਪੀਚਾ ਪੀਚਾ
ਸ਼ਰਤਾਂ ਇਹ ਸੀ ਕਿ ਜਿੱਥੇ ਅਸੀਂ ਕਵਾਂਗੇ ਜਿੰਨੇ ਕੈਂਪ ਕਵਾਂਗੇ ਉਨੇ ਅਸੀਂ ਲਗਾਵਾਂਗੇ ਫਿਰ ਅਸੀਂ 50% ਦੇਵਾਂਗੇ ਸਪੋਜ਼ ਉਹ ਦਿੱਲੀ ਲਗਾਓ ਅਸੀਂ ਲਗਾਵਾਂਗੇ ਜਿੱਥੇ ਅਸੀਂ ਕਵਾਂਗੇ ਅਸੀਂ ਉਹਦਾ 50% ਦੇਵਾਂਗੇ ਇਹ ਗੱਲ ਹੋਈ ਸੀ ਐ ਉਹ ਕਹੀ ਜਾਂਦਾ ਮੈਨੂੰ ਪੈਸੇ ਦੀ ਕੋਈ ਪ੍ਰੋਬਲਮ ਨਹੀਂ ਹੈ ਉਹਨੂੰ ਪੁੱਛੀ ਜਾਂਦੇ ਅੱਛਾ ਤੁਹਾਨੂੰ ਬੱਚਾ ਇੱਕ ਡਰਾਫਟ ਮਾਰ ਦਈਏ ਅਸ਼ੂ ਨੂੰ ਦੇ ਦਈਏ ਅਸ਼ੂ ਨੂੰ ਦੇ ਦਈਏ ਤੈਨੂੰ ਦੇ ਦਈਏ ਜਦੋਂ ਕਹਿੰਦਾ ਕੋਈ ਉਹ ਕੋਈ ਇਸ਼ੂ ਹੀ ਨਹੀਂ ਹੈਗਾ ਪੇਪਰ ਦਾ ਫਿਰ ਆਪਣੇ ਆਪ ਗੱਲ ਪੜਨ ਵਾਲੀ ਗੱਲ ਸਾਹਮਣੇ ਪੁੱਛਿਆ ਸੀ ਹਾਂ ਇਹ ਕਹਿੰਦਾ ਕੋਈ ਗੱਲ ਨਹੀਂ ਕੋਈ ਫਿਰ ਪੁੱਛ ਲਿਆ ਫਿਰ ਆਪ ਗੱਲ ਕੀਤੀ ਜਦ ਮੈਨੂੰ ਕਹਿੰਦਾ ਤੂੰ ਆਪ ਗੱਲ ਕਰ ਲੈ ਜੇ ਮੈਂ ਗੱਲ ਕਰ ਲਈ ਫਿਰ ਮੈਂ ਫਿਰ ਆਪ ਗੱਲ ਕੀਤੀ ਦਿੱਕਤ ਆ ਰਹੀ ਹੈ ਕਹਿੰਦੇ ਕੋਈ ਨੀ ਪੇਮੈਂਟ ਦਾ ਕੋਈ ਇਸ਼ੂ ਨਹੀਂ ਯਾਰ ਭੇਜ ਨਹੀਂ ਭੇਜ ਦਿਓ ਦਿੱਕਤ ਮੈਂ ਮੈਨੂੰ ਕੌਣ ਸਾ ਬੋਲਿਆ ਪੇਮੈਂਟ ਕਰਦੇ ਹੁਣ ਕੌਣ ਦੇ ਦੱਸੇ ਕਿਹਨੂੰ ਨਹੀਂ ਪਤਾ ਵੀ ਕੌਣ 'ਚ ਪੇਮੈਂਟ ਪਏਗੀ ਤਾਂ ਆਪਣੀ ਪੇਮੈਂਟ ਕੱਢੀ ਜਾਂਦੀ ਹੈ ਕਿਹਨੂੰ ਨਹੀਂ ਪਤਾ ਤੁਸੀਂ ਗੱਲ ਕਰਨ ਦੀ ਗੱਲ ਕਰਨ ਦੀ ਹੈ ਉਹਨੇ ਕਿਹਾ ਸੀ ਅਕਾਊਂਟ ਜਮ੍ਹਾਂ ਅਕਾਊਂਟ ਕਢਾਉਣ ਵਾਸਤੇ ਤੁਹਾਨੂੰ ਪੇਮੈਂਟ ਜਮ੍ਹਾਂ ਕਰਾਉਣ ਦੀ ਕੋਈ ਲੋੜ ਨਹੀਂ ਚੈੱਕ ਬੁੱਕ ਤੁਹਾਡੀ ਆ ਜਾਏਗੀ ਇਹ ਰਸਤੇ ਦੀ ਬਣਾਉਣੀ ਵੀ ਰਸਤਾ ਕਿੱਦਾਂ ਦਾ ਵਧੀਆ ਹੈਗਾ ਜੀ ਟੀ ਰੋਡ ਤੁਰੇਗਾ ਨਾ ਜਦੋਂ ਇੱਧਰੋਂ ਸ਼ੁਰੂ ਕਿਉਂਕਿ ਇਹਨਾਂ ਦਾ ਸਿਰਫ ਇੱਕੋ ਮਕਸਦ ਕਿ ਇਹੀ ਕੰਮ ਕਰਨਾ ਹੀ ਕਰਨਾ ਮੇਰਾ ਟਾਰਗੇਟ ਹੈ ਅਤੇ ਉਹ ਟਾਰਗੇਟ ਇੱਧਰੋਂ ਜਦੋਂ ਸ਼ੁਰੂ ਹੋ ਗਿਆ ਉਧਰੋਂ ਆਪੇ ਬਰਡਨ ਘੱਟ ਜਾਏਗਾ ਆਪਣੇ ਟਾਰਗੇਟ ਨਾਲ ਹੀ ਸੀ ਨਾ ਹੋ ਰਿਹਾ ਸਾਡਾ ਪੂਰਾ ਟਾਰਗੇਟ ਪੁੱਛਣਾ ਚਾਹੁੰਦਾ ਸੀ ਮਿਲਦਾ ਹੀ ਨਹੀਂ ਪੁੱਛ ਲਵਾਂ
ਤੱਕ ਜੀ ਕੋਈ ਆਉਂਦੇ ਨਹੀਂ ਇੱਥੇ ਚੋਂ ਇੱਥੇ ਪਤਾ ਲੱਗੇ ਕਿਹੜੇ ਇਲਾਕੇ ਜਾ ਕੇ ਫੋਟੋ ਫੋਨ ਕਰਦੇ ਨੇ ਕੈਂਪ ਲਾਉਂਦੇ ਬਿਨਾਂ ਅੱਖਾਂ ਦੇ ਲੋਕੀ ਇੱਥੇ ਗੁਰੂ ਸਾਹਿਬ ਦੇ ਕਹਿੰਦੇ ਨੇ ਅੰਧੇ ਸੇਨਾ ਆਖੀ ਹੈ ਜਿਹਨੂੰ ਮੈਂ ਖਲੋਣਾ ਹੈ ਅੰਧੇ ਸੇਨਾ ਅੰਧੇ ਸੇਨਾ ਦਾ ਖਸਮ ਕੁੱਤੇ ਜੀ ਫਿਰ ਉਹ ਦਿਲ ਦੀ ਅੱਖ ਦੀ ਗੱਲ ਹੈ ਬਾਤ ਦੀ ਅੱਖ ਦੀ ਗੱਲ ਨਹੀਂ ਉਹ ਦਿਲ ਦੀ ਅੱਖ ਦੀ ਗੱਲ ਹੈ ਮਨ ਦੀ ਅੱਖ ਦੀ ਗੱਲ ਹੈ ਅੱਖੇ ਚੇਤਾ ਸਾਡਾ ਜਦੋਂ ਤੇਰਾ ਕੈਮਰਾ ਖੁੱਲਣਾ ਤਾਂ ਉਹ ਪਿਕਰੀ ਖਤਮ ਹੋਣੀ ਸਾਰੀ ਖਾਣਾ ਕੀ ਲਾਗ ਕੁਰਬਾਨੀਆਂ ਜੋ ਲੈ ਕੇ ਕਨਾਲ ਤੋਂ ਬੈਠਾ ਹੋਤਾ ਜਿੰਨੀ ਵਾਰੀ ਇਹਨਾਂ ਨਦੀਆਂ ਛੱਡ ਕੇ ਪਿਛਲਾ ਚਾਰ ਵਜੇ ਤੱਕ ਅੱਗੇ ਵੱਧ ਪਤਾ ਚਾਹ ਦਾਣ ਲਿਆ ਕੇ ਮਾਂ ਨਵੀਂ ਮਾਂ ਦੀ ਗੱਲ ਕਰੋ ਜਿਹਨੇ ਸਭ ਕੁਝ ਪਤਾ ਪੁੱਤਰ ਕੀ ਚਾਹੀਦਾ ਮੇਲੇ ਤੋਂ ਆਏ ਟਰੱਕ ਫੜਿਆ ਤਿੰਨ ਦਿਹਾੜੇ ਸਿੱਧੀਆਂ ਗਈਆਂ ਅੱਜ ਦੀ ਤੁਹਾਡੀ ਵੀ ਗਈ ਇਹਦੀ ਕੱਲ੍ਹ ਵਾਲੀ ਦਿਹਾੜੀ ਜਿੱਤੀ ਗਈ ਗੱਲ ਕਰੋ ਕਰੋ ਵੈਸੇ ਜੀ ਹੁਣ ਦੱਸੋ ਲੋਹੜੀ ਪਾਉਂਦੇ ਸਾਡੇ ਮੁੰਡਾ ਬਾਜਾ ਖਾਣਾ ਉਹਨੂੰ ਕਹਿਣਾ ਬੜਾ ਚੰਗਾ ਬਾਅਦ 'ਚ ਉਹ ਵੀ ਕਹਿੰਦੇ ਮੁੰਡਾ ਸਾਡੀ ਸਾਨੂੰ ਸੇਵਾ ਨਹੀਂ ਕਰਦਾ ਉਹਨਾਂ ਦੇ ਵੀ ਕਿਉਂਕਿ ਉਹ ਵੀ ਚਾਹੁੰਦੇ ਨੇ ਹੁਣ ਸਾਰੀ ਸੇਵਾ ਕਿਤੇ ਲੈਣ ਦੇਣ ਤੇ ਟਿੱਕੇ ਸੰਸਾਰ ਤੇ ਹਰ ਚੀਜ਼ ਲੈਣ ਦੇਣ ਤੇ ਟਿੱਕੀ ਕੋਈ ਸੈਕਰੀਫਾਈਸ ਨਹੀਂ ਹੈ ਨਾ ਜੀ ਨਾ ਹਾਂ ਕੋਈ ਸਾਨ ਨਹੀਂ ਕੋਈ ਸੈਕਰੀਫਾਈਸ ਨਹੀਂ ਮਾਂ ਪਿਓ ਕਹਿੰਦਾ ਜੀ ਮਰ ਗਿਆ ਤੇਰੇ ਪਿੱਛੇ ਭੈਣ ਹੋਏ ਲੱਖਾਂ ਰੁਪਏ ਖਰਚ ਕਰ ਛੱਡੇ ਨੇ ਤੈਨੂੰ ਪੜ੍ਹਾਇਆ ਪਾਲਣ ਪੋਸ਼ਣ ਕੀਤਾ ਤੂੰ ਸਾਡੇ ਵਾਸਤੇ ਕੀ ਹਾਂ ਕਿਹਾ ਹੀ ਹੈ ਨਾ ਦੇਖੋ ਕਹਿੰਦਾ ਉਹ ਦੁਪਸਿਧੀ ਦੀ ਗੱਲ ਹੈ ਮਤਲਬ 15 ਦਿਨ ਦੇ ਪੇਮੈਂਟ ਕਰ ਦੋਗੇ ਠੀਕ ਹੈ ਨਹੀਂ ਤਾਂ ਇੱਕ ਮਹੀਨਾ ਉਹਦਾ ਕਹਿੰਦਾ ਮੈਨੂੰ ਇੱਕ ਮਹੀਨਾ ਕਰ ਦੋ ਮਹੀਨੇ ਕਰ ਦਿੰਦਾ
ਮੈਂ ਬੈਠ ਕੇ ਨਹੀਂ ਗੱਲਬਾਤ ਕਰ ਲਈ ਉਹਦਾ ਅਸਲ 'ਚ ਜਿਹੜਾ ਲੋਨ ਦੀ ਚੱਕਰ ਹੈ ਨਾ ਲਾਡੀ ਨੇ ਆਪਣਾ ਕਰਾਇਆ ਨਾ ਲੋਨ ਐਜੂਕੇਸ਼ਨ ਲੋਨ ਪੇਪਰ ਮੇਰੇ ਸਾਹਮਣੇ